ਸਹੀ ਤਰ੍ਹਾਂ ਬਣਾ ਹਲੋ ਤੂੰ ਨਾਲ ਚੱਲ ਨਾਲ ਇਹ ਪੇਪਰ ਕਿਦੋਂ ਦੀ ਆਉਂਦਾ ਇਹ ਆਉਂਦਾ ਇਹਨਾਂ ਤੋਂ ਸਾਰੀ ਬਣਾਉਣਾ ਹੈ ਪੈਲਿੰਗ ਦੇ ਤਿਆਰ ਕਰਨ ਵਾਸਤੇ ਆ ਬੈਕ ਸਾਈਡ ਤੇ ਇੱਥੇ ਜਾਂਦਾ ਕੰਮ ਇਹ ਕਿਹੜੀ ਚੀਜ਼ ਹੈ ਕੀ ਚੀਜ਼ ਹੈ ਆ ਮਿਕਸਰ ਹੈ ਮਿਕਸਚਰ ਕੈਲਸ਼ੀਅਮ ਹੈ ਹਾਂਜੀ ਉਹਦੇ ਮਿਕਸ ਹੁੰਦਾ ਵੇ ਇਹਦੇ ਛਾਨਣਾ ਹੁੰਦਾ ਇਹਦੇ ਠੰਡਾ ਹੁੰਦਾ ਨਾ ਕਰ ਹੱਥ ਖਰਾਬ ਚੱਲ ਉਹ ਤੱਕ ਮਾਰ ਉਹ ਹੁਣ ਇਹ ਤਾਂ ਨਾਲ ਨਹੀਂ ਆ ਪਾਣੀ ਠੰਡਾ ਕਰਨ ਵਾਸਤੇ पेपर प्रिंट हो रहा रोल लगा है कटिंग भी होती है हाँ जी पड़ेगा जिथे लेंथ पूरी होनी है की करेंगे गुस्सा पे कर दे नहीं घंटे अपना